आ गए हैं सरदार जोगिंदर सिंह तूर होरी सीनियर एडवोकेट पंजाब एंड हरियाणा हाई कोर्ट। बहुत ही जान पछाण की लोड़ नहीं है, प्रवासी के लिसनर्स नूं पता है, असीं पहलां भी इन्हां नाल काफ़ी वारी इन्हां विषयां ते गलबात कीती है। प्रवासी अखबार तो इलावा भारत दीआं बहुत सारीआं अखबारां दे विच, खास तौर पर अजीत जलंधर दे विच, इन्हां दे इस तरह के बहुत सारे आर्टिकल लगातार छपते रहे हैं। थोड़ी जी मैं होर भी जानकारी दे देवां कि जदों हजे अदालतों के मामला नहीं सी गया उदों भी तूर साहब ने मिनीम सपोर्ट प्राइज़ नूं लैके हाई कोर्ट के एक रिट पटीशन दाखिल की सी, और पब्लिक इंटरस्ट रिट जी पटीशन सीगी है वो तो काफ़ी कार्रवाई भी हो रही थी, काफ़ी सुनवाई भी हो रही थी, और हैरानगी की गल सी कि उस वेले तक इनू कोई बहुता सीरीयसली इस मैटर नू नहीं सी लिया जा रहा, ना अदालतों वालों तो ना ही सरकारों वालों, और इन्हों का उस वेले भी इको एक मत सी कि जो तुसी मिनीम सपोर्ट प्राइस रखी है चाहे झोने की चाहे मक्की की चाहे गन्ने की चाहे जिदी भी जिन्या भी फसल हैं फिर तुसी खरीदते क्यों नहीं। किसान एक पासे तो झांसा दे देंदे हो कि मिनीम सपोर्ट प्राइस रख दी है, दूजे पासे खरीदते तुसी है नहीं। तो जिहड़ी किसानी की जिस दलदल दे विच इन्नी देर तो किसान फसिया होया सी, एक ना एक दिन होना ही सी, कुदरत ने पता नहीं कितना कितने कोई ऐसा करिश्मा किया है कि वह किसान जिहड़ा वंडिया होया सी धड़ियां दे विच यूनियनां दे विच एक आवाज़ नहीं सी बन रहा, हुण जदों एक आवाज़ बनी है तो नतीजा तुहाडे सामने है कि ना सिर्फ भारत दे विच बल्कि सारे संसार दे विच गूंज है इस वेले इस अंदोलन की, और अज सुप्रीम कोर्ट नूं भी आखिरकार कहना पिया है, फटकार लगानी पई है भारत सरकार नूं कि तुसी समां ना खराब करो, नहीं तुसी करोगे तो असी होल्ड ते पा दिंदे आ इन्हां कानूनां नूं। वो गल वक्री है कि राज्यपाल साहब का हुणे हुणे बयान आया कि असी, मेरी पहला भी उन्हें एक दिन गल हुई सी दतार सिंह होरां भी गल हुई है, उन्हां दा किसान लीडर का कहना है कि असी तो कोर्ट च गए नहीं, असी इस करके तो कोई टिप्पणी करनी नहीं, जिहड़े गए आ उन्हां नूं गल करो, उन्हां दा कहना है कि असी तो सरकार दे नाल लड़ाई लड़ रहे हैं, सरकार तो आए हैं रिलीफ लैन लई, सरकार नूं कह रहे हैं कि अपने बनाए हुए कानून रद्द करो, और असी जद तक कानून रद्द नहीं होणगे डटे हाँ तो डटे रहांगे चाहे कोई भी कुरबानी कोई भी कीमत क्यों ना चुकानी पवे। पर सुप्रीम कोर्ट की अज की जी सारी कार्रवाई है ये भी अपने आप से घट महत्वपूर्ण नहीं है। तो आओ फिर तूर साहब तो पुछते हैं बारे। तूर साहब सत श्रीकाल जी। हाँ जी सत श्रीकाल। और पहला तो मैं थोनों इस गल की दिलों बधाई देना चाहना कि ती उस वेले मुद्दे उठा रहे सी जदों कोई बंदा यकीन नहीं सी कर सकता कि किसी दिन एम एस पी इन्ना व्डा इशू बन जाएगा, तुम कोर्ट च गए पहला तो मैंने वो जी तुम पटीशन दायर की थोड़ा वो बारे थोड़ा दौ जानकारी। हरियाणा किसान यूनियन वालों उद्यम किया गया कि आप कोशिश करिए सरकार फिक्स कर दी है जी, फिक्स ना कर दी है जी, पर उन्हें खरीदी नहीं जी, इस करके इनफेक्ट बन के रह जाती है जी। असि फिर कानूनी तौर पर सारे इस गल का विचार किया भी साडे कोल अल्टरनेटिव की है जी। एक अल्टरनेटिव यह सी कि जिहड़ी स्वामीनाथन रिपोर्ट है उन्हें लागू करवाया जाए ठीक है जी, पर उन्हें लागू करवाने में दिक्कत यह सी कि सुप्रीम कोर्ट यह कह चुकी थी उस रिपोर्ट बारे कि यह तो एक रिकमेंडेशन है जी जी, साढ़े ते लागू नहीं है जी, असि इस ते पाबंद नहीं हाँ जी, ते सरकार भी यह गल कह रही सी कि असि इन लागू करने के काबिल नहीं हाँ ठीक है, असीं कर नहीं सकते लागू कर नहीं सकते जी, ते सुप्रीम कोर्ट ने गल कह दिती कि क्योंकि रिकमेंडेशन है असीं सरकार नूं फोर्स नहीं कर सकते कि तुसीं इहनूं मन्नो या ना मन्नो ठीक है। फिर दूजा साडे कोल जिहड़ा अल्टरनेटिव सी उह इह सी कि इह किहा जावे कि जिहड़ी मिनीम सपोर्ट प्राइस असीं फिक्स कीती है इह कॉस्ट प्राइस तों घट है, साडे कोल इस गल दा डाटा सीगा और असीं सबूत इकट्ठे कीते होए सीगे ਜਿਹੜੇ ਅਸੀਂ ਅਦਾਲਤ ਵਿੱਚ ਬਾਅਦ ਪੇਸ਼ ਕੀਤੇ ਕਿ ਜਿਹੜੀ ਮਿਨੀਮਮ ਸਪੋਰਟ ਪ੍ਰਾਈਸ ਫਿਕਸ ਹੁੰਦੀ ਹੈ ਉਹ ਜਿਹੜੀ ਹੈ
ਉਹ ਕੋਸਟ ਪ੍ਰਾਈਸ ਤੋਂ ਘੱਟ ਹੈ। ਠੀਕ ਹੈ ਜੀ। ਜਦੋਂ ਕਿ ਇਸ ਮਿਨੀਮਮ ਸਪੋਰਟ ਪ੍ਰਾਈਸ ਦਾ ਮਤਲਬ ਇਹ ਹੈ ਵੀ ਕਿਸਾਨ ਨੂੰ ਕੋਸਟ ਪ੍ਰਾਈਸ ਪਲੱਸ ਕੁਛ ਨਾ ਕੁਛ ਉਦੋਂ ਜਿਹੜਾ ਨਾ ਉਹਨੂੰ ਐਡਵਾਂਟੇਜ ਦੇਣਾ ਚਾਹੀਦਾ ਹੈ। ਠੀਕ ਹੈ। ਇਹ ਆਪਸ਼ਨ ਵੀ ਸੁਪਰੀਮ ਕੋਰਟ ਨੇ ਬੰਦ ਕਰ ਦਿੱਤੀ ਹੋਈ ਸੀ। ਸੁਪਰੀਮ ਕੋਰਟ ਨੇ ਕਿਹਾ ਕਿ ਅਸੀਂ ਇਹ ਹੁਕਮ ਨਹੀਂ ਦੇ ਸਕਦੇ ਕਿ ਸਰਕਾਰ ਇਹਨੂੰ ਇੰਨੀ ਕੀਮਤ ਫਿਕਸ ਕਰੇ ਜਾਂ ਨਾ ਕਰੇ। ਠੀਕ ਹੈ। ਇਹ ਸਰਕਾਰ ਦੀ ਮਰਜ਼ੀ ਹੈ। ਫਿਰ ਸਾਡੇ ਕੋਲ ਇੱਕੋ ਇੱਕ ਚਾਰਾ ਸੀ, ਅਸੀਂ ਫਿਰ ਇਹ ਪਟੀਸ਼ਨ ਇਹ ਪਾਈ ਹੈ ਹਾਈ ਕੋਰਟ ਦੇ ਵਿੱਚ ਕਿ ਤੁਸੀਂ ਮਿਨੀਮਮ ਸਪੋਰਟ ਪ੍ਰਾਈਸ ਫਿਕਸ ਕੀਤੀ ਹੈ। ਠੀਕ ਹੈ। ਤੁਸੀਂ ਇੱਕ ਪੋਲਿਸੀ ਬਣਾਈ ਹੈ ਵੀ ਕਿਸਾਨਾਂ ਨੂੰ ਸਪੋਰਟ ਕਰਨਾ ਹੈ, ਔਰ ਤੁਸੀਂ ਇਹ ਪੋਲਿਸੀ ਬਣਾਈ ਹੈ ਕਿ ਉਹਨਾਂ ਨੂੰ ਸਪੋਰਟ ਕਰਕੇ ਤੇ ਉਹਨਾਂ ਨੂੰ ਉਹਨਾਂ ਦੇ ਆਪਣਾ ਕੁਛ ਨਾ ਕੁਛ ਫਾਇਦਾ ਵੀ ਦੇਣਾ ਹੈ। ਆਪਣੀ ਮਤਲਬ ਆਪਣੀ ਜਿਹੜੀ ਸੀ ਜੀ, ਜਦੋਂ ਅਸੀਂ ਫਾਈਲ ਕੀਤੀ ਜੀ ਤਾਂ ਜਿਹੜੇ ਉਸ ਵੇਲੇ ਚੀਫ ਜਸਟਿਸ ਆਪਣੇ ਰਤਨ ਚੀਫ ਜਸਟਿਸ ਸੀ, ਉਹ ਵੀ ਇਹ ਕਹਿਣ ਲੱਗੇ ਪਟੀਸ਼ਨ ਨੂੰ ਪੜ੍ਹ ਕੇ ਕਿ ਮੈਨੂੰ ਇਸ ਪਟੀਸ਼ਨ ਬਹੁਤ ਅੱਛੀ ਲੱਗੀ, ਆਈ ਐਮ ਵਿਦ ਯੂ, ਆਈ ਐਮ ਰੈਡੀ ਟੂ ਡੂ ਐਨੀਥਿੰਗ। ਲੇਕਿਨ ਉਸ ਤੋਂ ਬਾਅਦ ਵੀ ਜਦੋਂ ਜਿਹੜਾ ਕੇਸ ਉਹ ਚੱਲਦਾ ਰਿਹਾ ਤੇ ਸਰਕਾਰਾਂ ਨੂੰ ਜਦੋਂ ਆ ਕੇ ਪੇਸ਼ ਹੋਈਆਂ ਤੇ ਉਹਨਾਂ ਨੇ ਆਪਣਾ ਪੱਖ ਪੇਸ਼ ਕੀਤਾ, ਕਹਿਣ ਨੂੰ ਇਹੀ ਕਹਿੰਦੇ ਸੀਗੇ ਕਿ ਅਸੀਂ ਪਾਬੰਦ ਹਾਂ ਇਸ ਪੋਲਿਸੀ ਤੇ, ਅਸੀਂ ਇਹਨੂੰ ਲਾਗੂ ਕਰਨਾ ਚਾਹੁੰਦੇ ਹਾਂ, ਸਾਨੂੰ ਟਾਈਮ ਦਿਓ, ਟਾਈਮ ਲੈਂਦੇ ਰਹੇ। ਲੇਕਿਨ ਕੀਤਾ ਕੁਛ ਨੀ ਜੀ। ਉਹ ਪਟੀਸ਼ਨ ਅਜੇ ਵੀ ਪੈਂਡਿੰਗ ਪਈ ਹੈ, 4 ਸਾਲ ਹੋ ਗਏ ਇਸ ਗੱਲ ਨੂੰ। ਤੇ ਕਿੰਨੇ ਹੀ ਕੋਰਟ ਵੱਲੋਂ ਆਰਡਰ ਕੀਤੇ ਜਾ ਚੁੱਕੇ, ਇੰਟਰਮ ਆਰਡਰ, ਕਿ ਤੁਸੀਂ ਕਮੇਟੀ ਬਣਾਓ, ਤੁਸੀਂ ਆਹ ਕਰੋ, ਤੁਸੀਂ ਆਹ ਸੋਚੋ, ਤੁਸੀਂ ਆਹ ਸੋਚੋ, ਤੁਸੀਂ ਆਹ ਸੋਚੋ, ਪਰ ਸਰਕਾਰਾਂ ਨੇ ਕੁਛ ਰਿਸਪੋਂਸ ਨਹੀਂ ਦਿੱਤਾ। ਸੋ ਹੁਣ ਜਿਹੜਾ ਮਸਲਾ ਆ ਗਿਆ ਇਸ ਗੱਲ ਦਾ, ਜਿਹੜੇ ਕਾਨੂੰਨ ਆਏ ਨੇ, ਕਾਨੂੰਨ ਇਸ ਤਰੀਕੇ ਦੇ ਉਹਨਾਂ ਨੇ ਬਣਾ ਦਿੱਤੇ ਕਿ ਇਹ ਸਾਰੀ ਜਿਹੜੀ ਖੇਤੀਬਾੜੀ ਦਾ ਸਿਲਸਿਲਾ ਹੈ ਇਹ ਕਾਰਪੋਰੇਟ ਸੈਕਟਰ ਦੇ ਹੱਥ ਦਿੱਤਾ ਜਾ ਰਿਹਾ ਜੀ, ਔਰ ਕਾਰਪੋਰੇਟ ਸੈਕਟਰ ਨੂੰ ਇਸ ਕਿਸਮ ਦਾ ਖੁੱਲ ਦਿੱਤੀ ਜਾ ਰਹੀ ਹੈ। ਇਹਨਾਂ ਨੇ ਜਿਹੜਾ ਆਪਣਾ ਕਾਨੂੰਨ ਬਣਾਇਆ ਹੈ ਉਹਦੇ ਜਿਹੜੇ ਮੰਤਵ ਨੇ ਉਹਦੇ ਵਿੱਚ ਉਹਨਾਂ ਨੇ ਇਹ ਲਿਖਿਆ ਕਿ ਜਿਹੜਾ ਵੱਡਾ ਵਪਾਰੀ ਹੈ ਉਹ ਖੇਤੀਬਾੜੀ ਤੇ ਇਨਵੈਸਟ ਨਹੀਂ ਕਰਨਾ ਚਾਹੁੰਦਾ, ਔਰ ਜੇਕਰ ਇਨਵੈਸਟ ਕਰਨਾ ਚਾਹੁੰਦਾ ਹੈ ਤਾਂ ਉਹ ਇਹ ਕਹਿੰਦਾ ਕਿ ਮੈਨੂੰ ਖੁੱਲ੍ਹੀ ਮਾਰਕੀਟ ਮਿਲਣੀ ਚਾਹੀਦੀ ਹੈ, ਤੇ ਨਾਲ ਉਹ ਵੱਡਾ ਵਪਾਰੀ ਇਹ ਗੱਲ ਕਹਿੰਦਾ ਕਿ ਖੁੱਲ੍ਹੀ ਮਾਰਕੀਟ ਦੇ ਨਾਲ ਨਾਲ ਮੇਰੇ 'ਤੇ ਕੋਈ ਪਾਬੰਦੀ ਨਹੀਂ ਹੋਣੀ ਚਾਹੀਦੀ, ਮੇਰੇ 'ਤੇ ਕੋਈ ਚੈਕਿੰਗ ਨਹੀਂ ਹੋਣੀ ਚਾਹੀਦੀ, ਮੇਰੇ 'ਤੇ ਕੋਈ ਟੈਕਸ ਨਹੀਂ ਹੋਣਾ ਚਾਹੀਦਾ ਜੀ। ਇਹਨਾਂ ਮੰਤਵ ਨੂੰ ਲੈ ਕੇ ਜਿਹੜੇ ਇਹਨਾਂ ਨੇ ਕਾਨੂੰਨ ਬਣਾਏ, ਪਹਿਲੇ ਨੰਬਰ 'ਤੇ ਇਹ ਬਣਾਇਆ ਕਿ ਜਿਹੜਾ ਅਸੈਂਸ਼ੀਅਲ ਕਮੋਡਿਟੀ ਐਕਟ ਸੀ ਜਿਹਦੇ ਵਿੱਚ ਸਰਕਾਰ ਨੂੰ ਇਹ ਅਧਿਕਾਰ ਦਿੱਤਾ ਹੋਇਆ ਸੀਗਾ ਕਿ ਤੁਸੀਂ ਕਿਸੇ ਵੇਲੇ ਵੀ ਕੰਟਰੋਲ ਆਰਡਰ ਜਾਰੀ ਕਰਕੇ ਜੇ ਕਿਸੇ ਨੇ ਸਟੋਕ ਕੀਤਾ ਹੋਇਆ ਤਾਂ ਉਹਨੂੰ ਮਜਬੂਰ ਕਰ ਸਕਦੇ ਹੋ ਕਿ ਉਸ ਸਟੋਕ ਨੂੰ ਬਾਹਰ ਕੱਢ ਕੇ ਵੇਚੇ, ਜੇ ਕਿਸੇ ਨੇ ਜ਼ਿਆਦਾ ਕੀਮਤ ਲੈ ਰਿਹਾ ਉਹਨੂੰ ਤੁਸੀਂ ਕੰਟਰੋਲ ਕਰ ਸਕਦੇ ਹੋ, ਉਸਨੂੰ ਇਸ ਤੋਂ ਵੱਧ ਕੀਮਤ ਨਹੀਂ ਲੈ ਸਕਦਾ। ਇਸ ਕਿਸਮ ਦੇ ਨੌ ਕਿਸਮ ਦੇ ਕੰਟਰੋਲ ਆਰਡਰ ਸਰਕਾਰ ਨੂੰ ਅਧਿਕਾਰ ਸੀਗਾ ਪਾਸ ਕਰਨ ਦੇ, ਸਟੋਕ ਤੇ ਪਾਬੰਦੀ ਲਾ ਸਕਦੇ, ਇਸ ਤੋਂ ਵੱਧ ਸਟੋਕ ਨਹੀਂ ਰੱਖ ਸਕਦੇ, ਐਕਸਪੋਰਟ ਨਹੀਂ ਕਰ ਸਕਦੇ, ਇੰਪੋਰਟ ਨਹੀਂ ਕਰ ਸਕਦੇ, ਇਸ ਕਿਸਮ ਦਾ। ਸੋ ਪਹਿਲੇ ਨੰਬਰ 'ਤੇ ਇਹਨਾਂ ਨੇ ਇਹ ਕੰਮ ਕੀਤਾ ਹੈ ਕਿ ਉਹ ਸਾਰੇ ਜਿਹੜੇ ਆਪਣੇ ਹੱਕ ਸੀਗੇ ਉਹ ਖਤਮ ਕਰ ਦਿੱਤੇ, ਆਪਣਾ ਹੱਥ ਵੱਢ ਲਏ, ਕਹਿ ਦਿੱਤਾ ਕਿ ਕਿਸਾਨਾਂ ਆਪਣਾ ਵਪਾਰੀ 'ਤੇ ਕੋਈ ਪਾਬੰਦੀ ਨਹੀਂ ਹੋਏਗੀ, ਜਿੰਨਾ ਮਰਜ਼ੀ ਖਰੀਦੇ, ਜਿੰਨਾ ਮਰਜ਼ੀ ਸਟੋਕ ਕਰੇ, ਜਿੱਥੇ ਮਰਜ਼ੀ ਲੈ ਕੇ ਜਾਏ, ਇੰਡੀਆ 'ਚ ਰੱਖੇ ਜਾਂ ਬਾਹਰ ਲੈ ਜਾਏ, ਜਿਸ ਭਾਅ ਮਰਜ਼ੀ ਦੇ ਵਿੱਚ ਸਾਡੇ ਵੱਲੋਂ ਕੋਈ ਕੰਟਰੋਲ ਨਹੀਂ ਹੋਏਗਾ ਜੀ। ਅਸੀਂ ਕੰਟਰੋਲ 'ਚ ਉਦੋਂ ਹੀ ਕਰਾਂਗੇ ਜੇਕਰ ਹਾਲਾਤ ਇਹੋ ਜਿਹੇ ਹੋਣ ਵੀ ਦੇਸ਼ ਦੇ ਵਿੱਚ ਕਾਲ ਪੈ ਗਿਆ, ਜਾਂ ਲੜਾਈ ਲੱਗ ਗਈ, ਜੰਗ ਲੱਗ ਗਈ ਹੈ, ਜਾਂ ਇਹੋ ਜਿਹੇ ਹੋਰ ਹਾਲਾਤ ਪੈਦਾ ਹੋ ਗਏ ਨੇ, ਨੈਚੁਰਲ ਕਲੈਮਿਟੀ ਹੋ ਗਈ ਹੈ, ਤਾਂ ਅਦਰਵਾਈਜ਼ ਅਸੀਂ ਤੁਹਾਨੂੰ ਕੁਛ ਨਹੀਂ ਕਹਾਂਗੇ ਜੀ। ਤੁਰ ਸਾਹਿਬ, ਦੂਸਰਾ ਜਿਹੜਾ ਇਸ਼ੂ ਉਹ ਵੀ ਹੈ ਨਾਲ MSP ਦਾ ਵੀ, ਕਿਸਾਨਾਂ ਨੇ ਕਿਹਾ ਕਿ 3 ਕਾਨੂੰਨ ਤੇ ਰੱਦ ਕਰੋ ਹੀ ਕਰੋ, ਲੇਕਿਨ MSP ਨੂੰ ਵੀ ਯਕੀਨੀ ਬਣਾਓ। ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਤੁਹਾਨੂੰ ਗਰੰਟੀ ਦੇ ਰਹੇ ਹਾਂ, ਅਸੀਂ ਲਿਖ ਕੇ ਦੇ ਰਹੇ ਹਾਂ, ਅਸੀਂ ਸਭ ਕੁਝ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਤੁਹਾਨੂੰ MSP ਮਿਲੇਗੀ, ਪਰ ਜਦੋਂ ਕਿਸਾਨ ਇਹ ਕਹਿੰਦੇ ਆ ਕਿ ਇਹਨੂੰ ਕਾਨੂੰਨ ਬਣਾਓ, ਕਾਨੂੰਨ ਬਣਾਉਣ ਨੂੰ ਸਰਕਾਰ ਫਿਰ ਤਿਆਰ ਨਹੀਂ ਹੈ। ਉਹੀ ਨਾ, ਸਰਕਾਰ ਜਿਹੜੀ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ ਨਾ, ਉਹ ਧੱਕਾ ਇਹ ਕਰ ਰਹੀ ਹੈ ਕਿ ਲੋਕਾਂ ਨੂੰ ਇਹ ਕਹਿ ਰਹੀ ਹੈ ਕਿ MSP ਥੀ, MSP ਹੈ ਔਰ MSP ਰਹੇਗੀ ਜੀ, ਔਰ ਥੀ ਹੈ ਔਰ ਰਹੇਗੀ, ਕਿਆ ਰਹੇਗਾ ਕਿ ਸਰਕਾਰ ਅਨਾਊਂਸ ਕਰ ਦੇਗੀ ਲੇਕਿਨ ਹੁਣ ਇੰਪਲੀਮੈਂਟ ਨਹੀਂ ਕਰੇਗੀ, ਖਰੀਦੇਗੀ ਨਹੀਂ। ਸਿਰਫ ਪੰਜਾਬ ਹਰਿਆਣੇ ਦੇ ਵਿੱਚ ਕਣਕ ਤੇ ਆਪਣੀ ਜੀਰੀ ਖਰੀਦੀ ਜਾ ਰਹੀ ਹੈ, ਜਾਂ ਥੋੜੀ ਵੈਸਟਰਨ UP ਦੇ ਵਿੱਚ ਹੈ, ਜਾਂ ਕੁਛ ਥੋੜੇ ਥੋੜੇ ਹੋਰ ਇਲਾਕਿਆਂ 'ਚ ਹੈ। ਟੋਟਲ ਪ੍ਰੋਡਕਸ਼ਨ ਦਾ 6% ਜਿਹੜਾ ਹੈ ਉਹ ਖਰੀਦਿਆ ਜਾ ਰਿਹਾ, ਬਾਕੀ ਜਿਹੜੀ 94% ਹੈ ਉਹ ਡਿਸਟਰ ਸੇਲ ਹੋ ਰਹੀ ਹੈ। ਅੱਛਾ, ਇੱਕ ਮੈਂ ਤੁਹਾਨੂੰ ਸੋਰੀ ਇੰਟਰਪਟ ਕਰ ਰਿਹਾ, ਵਿੱਚ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਡਾਇਵਰਸੀਫਾਈ ਕਰੋ ਝੋਨੇ ਦੇ ਤੇ ਇਹ ਜਾਲ 'ਚੋਂ ਬਾਹਰ ਨਿਕਲੋ, ਪਰ ਦੂਜੇ ਪਾਸੇ ਮੱਕੀ ਹੋਰ ਜਿੰਨੀਆਂ ਬਾਜਰਾ ਜਿੰਨੀਆਂ ਵੀ ਹੋਰ ਫਸਲਾਂ ਕਿਸੇ ਨੂੰ ਸਰਕਾਰ ਖਰੀਦੀ ਨਹੀਂ, ਫਿਰ ਕਿਸਾਨ ਫਿਰ ਬਣਾਏਗਾ ਕਿਉਂ, ਪ੍ਰੋਡਿਊਸ ਕਿਉਂ ਕਰੇਗਾ ਜੇ ਸਰਕਾਰ ਨੇ ਖਰੀਦਣੀ ਨਹੀਂ, ਮਾਰਕੀਟ 'ਚ ਕੋਈ ਖਰੀਦਦਾਰੀ ਨਾ ਹੋਇਆ ਉਹਦਾ। ਤੇ ਇਹੋ ਚੱਕਰ ਹੈ ਨਾ,
ਇਹਨਾਂ ਨੇ ਪਹਿਲਾਂ ਕਹਿ ਦਿੱਤਾ ਕਿ ਤੁਸੀਂ ਡਾਇਵਰਸੀਫਾਈ ਕਰੋ, ਲੋਕਾਂ ਨੇ ਮੱਕੀ ਬੀਜਣੀ ਸ਼ੁਰੂ ਕਰ ਦਿੱਤੀ। ਮੱਕੀ ਬੀਜੇ ਅਸੀਂ ਕੋਰਟ ਦੇ ਵਿੱਚ ਫਿਗਰ ਦਿੱਤੇ ਕਿ ਉਸ ਸਾਲ 67 ਲੱਖ ਕੁਇੰਟਲ ਮੱਕੀ ਮਾਰਕੀਟ ਚ ਆਈ ਜੀ, 67 ਲੱਖ ਕੁਇੰਟਲ। 67 ਲੱਖ ਕੁਇੰਟਲ ਵਿੱਚੋਂ ਜਿਹੜੀ ਮਿਨੀਮਮ ਸਪੋਰਟ ਪ੍ਰਾਈਸ ਤੇ ਵਿਕੀ ਉਹ ਸਿਰਫ ਕੁਛ 1000 ਕੁਇੰਟਲ ਵਿਕੀ। 54 ਲੱਖ ਕੁਇੰਟਲ ਮੱਕੀ ਜਿਹੜੀ ਬਿਲੋ ਸਪੋਰਟ ਪ੍ਰਾਈਸ, ਉਸ ਸਪੋਰਟ ਪ੍ਰਾਈਸ ਜਿਹੜੀ ਸੀ 1350 ਰੁਪਏ ਸੀ, ਤੇ 600-700 ਰੁਪਏ 800 ਰੁਪਏ ਮੱਕੀ ਵਿਕੀ ਜੀ, 500 ਰੁਪਏ ਘੱਟ ਸਪੋਰਟ ਪ੍ਰਾਈਸ ਤੋਂ। ਇਸੇ ਤਰ੍ਹਾਂ ਦੂਜੀਆਂ ਫਸਲਾਂ ਵੀ, ਬਾਜਰਾ ਵੀ, ਜਵਾਰ ਵੀ, ਸਨਫਲਾਵਰ ਸੀਡ ਵੀ, ਜਿੰਨੀਆਂ ਸਾਰੀਆਂ ਫਸਲਾਂ ਨੇ ਉਹਨਾਂ ਨੇ ਨਹੀਂ ਖਰੀਦ ਰਹੇ, ਉਹ ਘੱਟ ਘੱਟ ਰੇਟ ਤੇ ਵਿਕ ਰਹੀਆਂ ਨੇ। ਹੁਣ ਜਿਹੜੀ ਸੂਰਜਮੁਖੀ ਹੈ, ਸੂਰਜਮੁਖੀ ਦਾ ਜਿਹੜੀ ਮਿਨੀਮਮ ਸਪੋਰਟ ਪ੍ਰਾਈਸ ਹੈ ਉਹ 5500 ਹੈ, ਲੇਕਿਨ ਵਿਕ ਰਹੀ ਹੈ ਪੰਜਾਬ ਦੇ ਵਿੱਚ ਵਿਕੀ ਹੈ 2500-3000 ਇੱਕ ਕੁਇੰਟਲ, ਮਗਰ 2000 ਰੁਪਏ ਦਾ ਫਰਕ ਪੈ ਰਿਹਾ। ਅੱਛਾ, ਮੈਨੂੰ ਥੋੜ੍ਹਾ ਇਹ ਦੱਸੋ, ਕਾਨੂੰਨੀ ਤੌਰ 'ਤੇ ਅਗਰ ਇਹ ਲਾਅ ਬਣ ਗਿਆ ਕਿ ਸਰਕਾਰ ਨੂੰ ਖਰੀਦਣਾ ਪਏਗਾ, ਇਹਦਾ ਮਤਲਬ ਸਰਕਾਰ ਦੀ ਜ਼ਿੰਮੇਵਾਰੀ ਫਿਕਸ ਹੋਵੇਗੀ, ਸਰਕਾਰ ਅੰਡਰ ਲਾਅ ਆ ਜਾਏਗੀ? ਸਰਕਾਰ ਡਰਦੀ ਹੈ ਇਸ ਗੱਲੋਂ ਕਿ ਕੱਲ੍ਹ ਨੂੰ ਸਾਨੂੰ ਕੈਦ ਹੋ ਸਕਦੀ ਹੈ ਜੇ ਅਸੀਂ ਕਾਨੂੰਨ ਨੂੰ, ਆਪਣੇ ਬਣਾਏ ਕਾਨੂੰਨ ਨੂੰ ਪਾਲਣ ਨਹੀਂ ਕਰਾਂਗੇ, ਤਾਂ ਡਰ ਰਹੀ ਸਰਕਾਰ? ਨਹੀਂ, ਸਰਕਾਰ ਕੋਲ ਦੋ ਤਰੀਕੇ ਨੇ ਜੀ। ਇੱਕ ਦਾ ਤਰੀਕਾ ਇਹ ਵੀ ਸਰਕਾਰ ਇਹ ਕਾਨੂੰਨ ਬਣਾ ਦੇਵੇ ਤੇ ਜਿੰਨੇ ਵੀ ਕੋਈ ਚੀਜ਼ ਖਰੀਦਣੀ ਹੈ, ਐਗਰੀਕਲਚਰ ਪ੍ਰੋਡਿਊਸ ਖਰੀਦਣੀ ਹੈ, ਉਹ ਮਿਨੀਮਮ ਸਪੋਰਟ ਪ੍ਰਾਈਸ ਤੋਂ ਘੱਟ ਨਹੀਂ ਖਰੀਦੇਗਾ ਜੀ। ਔਰ ਮਿਨੀਮਮ ਸਪੋਰਟ ਪ੍ਰਾਈਸ ਤੋਂ ਜੇਕਰ ਘੱਟ ਖਰੀਦੇਗਾ ਤਾਂ ਉਹ ਇਹ ਸਮਝਿਆ ਜਾਏਗਾ ਵੀ ਉਹਨੇ ਕਿਸਾਨ ਦੀ ਮਜਬੂਰੀ ਦਾ ਫਾਇਦਾ ਉਠਾਇਆ ਤੇ ਇਟ ਅਮਾਊਂਟਸ ਟੂ ਐਕਸਟੋਰਸ਼ਨ, ਔਰ ਇਹਨੂੰ ਜੁਰਮ ਕਰਾਰ ਦਿੱਤਾ, ਜੁਰਮ ਕਰਾਰ ਦੇ ਕੇ ਸਜ਼ਾ ਦਾ ਭਾਗੀ ਹੋਏ ਬਣਾ ਦੇਣ, ਅਨਲਾਫੁਲ ਹੋਏਗੀ। ਮਿਨੀਮਮ ਸਪੋਰਟ ਪ੍ਰਾਈਸ ਤੋਂ ਘੱਟ ਖਰੀਦੇ ਸਜ਼ਾ ਦਾ ਭਾਗੀ ਹੋਏਗਾ। ਠੀਕ ਹੈ ਜੀ, ਠੀਕ ਹੈ, ਇੱਕ ਤੇ ਹੋ ਗਿਆ, ਦੋ ਦੱਸ ਰਹੇ ਸੀ ਨਾ, ਦੋ ਤਰੀਕੇ ਸਰਕਾਰ ਕੋਲ। ਹਾਂ, ਦੂਜਾ ਤਰੀਕਾ ਇਹ ਹੈ ਵੀ ਸਰਕਾਰ ਖੁਦ ਖਰੀਦੀ ਉਸਨੂੰ, ਜਿਵੇਂ ਇਹ ਖਰੀਦੀ ਹੈ, ਉਹ ਸਰਕਾਰ ਇਹ ਕਹਿੰਦੀ ਵੀ ਸਾਡੇ ਤੇ ਭਾਰ ਬਹੁਤ ਬਣ ਜਾਵੇ, ਸਾਡਾ 17 ਲੱਖ ਕਰੋੜ ਰੁਪਇਆ ਚਾਹੀਦਾ ਉਹਦੇ ਵਾਸਤੇ ਜੀ। ਲੇਕਿਨ 17 ਲੱਖ ਕਰੋੜ ਰੁਪਇਆ ਕੋਈ ਖੂਬ ਸੋਹਣਾ ਸੱਟਣਾ ਹੈ? 17 ਲੱਖ ਕਰੋੜ ਵਿੱਚ ਤੁਹਾਡੇ ਕੋਲ ਜਿੰਸ ਆ ਰਹੀ ਹੈ ਨਾ, ਤੁਸੀਂ ਕੁਛ ਪਰਚੇਸ ਕਰ ਰਹੇ ਹੋ ਨਾ ਜੀ, ਉਹਦਾ ਜੇਕਰ ਤੁਸੀਂ ਘਾਟਾ ਵੀ ਪਏਗਾ ਤਾਂ ਤੁਹਾਨੂੰ ਉਹਨਾਂ ਕੀ ਪਏਗਾ ਨਾ, 200-300 ਰੁਪਏ ਕੁਇੰਟਲ ਦਾ ਜੇਕਰ ਤੁਸੀਂ ਮਾਰਕੀਟ 'ਚ ਵੇਚੋਗੇ ਤਾਂ ਤੁਸੀਂ ਉਹ ਦੋਨਾਂ ਕੀ ਘਾਟਾ ਪਏਗਾ ਨਾ, ਸਾਰਾ ਤਾਂ ਨਹੀਂ ਪੈਸਾ ਜਾਣ ਲੱਗਿਆ। ਹੁਣ ਵੀ ਤਾਂ ਤੁਸੀਂ PDS ਦੇ ਰਹੇ ਹੋ, PDS 'ਚ ਦੇ ਰਹੇ ਹੋ ਤੁਸੀਂ ਘੱਟ ਘੱਟ ਪੈਸਿਆਂ 'ਤੇ। ਸੋ ਜੇ ਸਰਕਾਰ ਖਰੀਦਦੀ ਹੈ ਨਾ, ਸਰਕਾਰ ਘਾਟੇ 'ਚ ਨਹੀਂ ਜਾਂਦੀ, ਸਰਕਾਰ ਕੋਲ ਤਾਂ ਉਹਦੇ ਬਦਲੇ ਜਿੰਸ ਆ ਗਈ। ਅੱਛਾ, ਇੱਕ ਪਾਸੇ ਇਹ ਵੀ ਇਸ਼ੂ ਖੜਾ ਹੋ ਰਿਹਾ ਹੈ ਵੀ 3-4 ਲੱਖ ਕਰੋੜ ਜਿਹੜਾ ਇਹ ਵੱਡੇ ਵੱਡੇ ਸਨਅਤਕਾਰ ਹੈ ਇਹਨਾਂ ਦਾ ਸਰਕਾਰ ਮਾਫ਼ ਕਰ ਰਹੀ ਹੈ ਜਿੰਨੇ ਵੀ ਕਰਜ਼ੇ ਉਹਨਾਂ ਦੇ ਹੈ, ਕਿਸਾਨਾਂ ਦੇ ਕਰਜ਼ੇ ਵੀ ਮਾਫ਼ ਨਹੀਂ ਕੀਤੇ। ਪ੍ਰਧਾਨ ਮੰਤਰੀ ਨੇ ਆਪਣੀ ਪਹਿਲੀ ਜਿਹੜੀ ਭਾਸ਼ਣ ਕਿਹਾ ਸੀ ਵੀ ਮੈਂ ਪਹਿਲਾ ਕੰਮ ਜਿਹੜਾ ਕਰਾਂਗਾ ਪਾਰਲੀਮੈਂਟ 'ਚ ਪਹੁੰਚ ਕੇ, ਔਰ ਮੈਂ ਸਹੁੰ ਖਾਨਾ, ਔਰ ਰਿਕਾਰਡਿੰਗਾਂ ਸਾਡੇ ਕੋਲ ਸਾਰੀਆਂ ਮੌਜੂਦ ਹੈ ਜਿਹਦੇ 'ਚ ਵਾਰ ਵਾਰ ਗੱਲ ਕਹਿ ਰਹੇ ਆ ਵੀ ਜਿਸ ਦਿਨ ਮੈਂ ਪ੍ਰਧਾਨ ਮੰਤਰੀ ਬਣਿਆ ਪਹਿਲੀ ਮੀਟਿੰਗ 'ਚ ਪਹਿਲਾ ਕੰਮ ਕਰਾਂਗਾ ਕਿਸਾਨਾਂ ਦੇ ਕਰਜ਼ੇ ਮਾਫ਼ ਕਰਾਂਗਾ। 50,000 ਲੱਖ ਰੁਪਏ ਵਾਲਾ ਕਰਜ਼ਾ ਕਿਸਾਨ ਜਿਹੜਾ ਉਹ ਤਾਂ ਖੁਦਕੁਸ਼ੀਆਂ ਕਰ ਰਿਹਾ, 3-3, 4-4 ਲੱਖ ਕਰੋੜ ਰੁਪਈਆ ਜਿਹੜਾ ਇਹਨਾਂ ਵੱਡੇ ਵੱਡੇ ਸਨਅਤਕਾਰਾਂ ਦਾ, ਅਡਾਨੀਆਂ ਦਾ, ਅੰਬਾਨੀਆਂ ਦਾ, ਵੱਡੇ ਵੱਡੇ ਸਨਅਤਕਾਰਾਂ ਦਾ, ਉਹ ਮਾਫ਼ ਕੀਤਾ ਜਾ ਰਿਹਾ। ਇਹੀ ਨਾ ਤਰਾਸਦੀ ਦੱਸੇ ਗੱਲ ਦੀ ਹੈ ਨਾ, ਕਿਉਂਕਿ ਇਹ ਜਿਹੜੀ ਹੈ ਨਾ, ਇਹਨਾਂ ਦਾ ਧਿਆਨ ਤਾਂ ਸਾਰਾ ਕਾਰਪੋਰੇਟ ਵੱਲ ਹੈ ਜੀ। ਅੱਜ ਕੱਲ੍ਹ ਇੱਕ ਜਿਹੜੀ ਟਰਮ ਯੂਜ਼ ਹੋ ਰਹੀ ਹੈ ਨਾ ਇਕਨੋਮਿਕਸ ਵਿੱਚ, ਉਹ ਹੈ ਕਰੋਨੀ ਕੈਪੀਟਲਿਜ਼ਮ ਜੀ। ਕਰੋਨੀ ਕੈਪੀਟਲਿਜ਼ਮ ਦਾ ਮਤਲਬ ਇਹ ਹੁੰਦਾ ਹੈ ਕਿ ਜਦੋਂ ਇੰਡਸਟਰੀਅਲਿਸਟ ਤੇ ਪੋਲੀਟੀਸ਼ੀਅਨ ਤੇ ਬਿਊਰੋਕਰੈਟ ਇਹ ਤਿੰਨੇ ਆਪਸ 'ਚ ਮਿਲ ਜਾਣ ਤੇ ਇੱਕ ਦੂਜੇ ਦਾ ਇੰਟਰਸਟ ਵਾਚ ਕਰਨਾ ਸ਼ੁਰੂ ਕਰ ਦੇਣ ਜੀ, ਤਾਂ ਉਹਦੇ 'ਚ ਕੌਮਨ ਜਿਹੜਾ ਕੌਮਨ ਮੈਨ ਹੈ ਉਹ ਕੁਝ ਲਿਆ ਜਾਂਦਾ ਤੇ ਇਹ ਤਿੰਨੇ ਜਿਹੜੇ ਨੇ ਇਹ ਹਾਵੀ ਹੋ ਜਾਂਦੇ ਨੇ। ਠੀਕ ਹੈ, ਇੰਡਸਟਰੀਅਲਿਸਟ ਇਹ ਚਾਹੁੰਦਾ ਕਿ ਮੈਂ ਕੁਰਸੀ 'ਤੇ ਉਸ ਬੰਦੇ ਨੂੰ ਬਿਠਾਵਾਂ ਜਿਹੜਾ ਉਹ ਮੇਰੇ ਹੱਕ 'ਚ ਕਾਨੂੰਨ ਬਣਾਏ। ਉਹ ਜਿਹੜਾ ਪੋਲੀਟੀਸ਼ੀਅਨ ਜਦੋਂ ਕੁਰਸੀ 'ਤੇ ਬੈਠ ਜਾਂਦਾ ਤੇ ਉਹਦੇ ਫਿਰ ਮਨ 'ਚ ਹੁੰਦਾ ਕਿ ਹੁਣ ਮੈਨੂੰ ਇਹਨੇ ਕੁਰਸੀ 'ਤੇ ਬਿਠਾਇਆ, ਮੈਂ ਇਹਦਾ ਕੀ ਫਾਇਦਾ ਕਰਾਂ ਜੀ, ਤੇ ਉਹ ਫਾਇਦਾ ਦੇਣ ਵਾਸਤੇ ਉਹਨਾਂ ਨੂੰ ਬਿਊਰੋਕਰੋਟ ਦੀ ਲੋੜ ਪੈਂਦੀ ਹੈ। ਠੀਕ ਹੈ, ਬਿਊਰੋਕਰੋਟ ਨਾਲ ਪਾਰਟੀ ਬਣ ਜਾਂਦਾ, ਰਿਸ਼ਤੇਦਾਰ ਬਣ ਜਾਂਦਾ। ਇਹ ਤਿੰਨੇ ਜਣੇ ਰਲ ਕੇ ਫਿਰ ਸਾਰੀ ਦੁਨੀਆ ਨੂੰ ਕੁਚਲ ਦਿੰਦੇ ਨੇ ਪੜ ਕੇ। ਅਫਤੂਰ ਸਾਹਿਬ, ਸਮਾਂ ਕਰੋਨੀ ਕੈਪੀਟਲਿਜ਼ਮ ਕਹਿੰਦੇ ਅੱਜ ਜੀ, ਸਮਾਂ ਜ਼ਿਆਦਾ ਇਜਾਜ਼ਤ ਨਹੀਂ ਦੇ ਰਿਹਾ। ਮੇਰੇ ਦੋ ਤੁਹਾਨੂੰ ਸਵਾਲ ਹੈ ਲਾਸਟ ਦੇ ਵਿੱਚ, ਹੁਣ ਜਿਹਦੇ ਲਈ ਮੈਂ ਮੇਨ ਤੁਹਾਨੂੰ ਫੋਨ ਕੀਤਾ ਹੈ ਕਿ ਤੁਸੀਂ ਉਸ ਵੇਲੇ ਆਵਾਜ਼ ਉਠਾਉਣੀ ਸ਼ੁਰੂ ਕੀਤੀ ਸੀ, ਉਸ ਵੇਲੇ ਆਰਟੀਕਲ ਲਿਖ ਰਹੇ ਸੀ, ਅੱਜ ਤੋਂ ਕਈ ਸਾਲ ਪਹਿਲਾਂ ਮੈਨੂੰ ਚੇਤਾ ਹੈ, ਇਹੀ ਇਸ਼ੂ ਤੇ ਤੁਸੀਂ ਸਾਰਾ ਲਿਖ ਰਹੇ ਸੀ ਉਸ ਵੇਲੇ। ਉਸ ਵੇਲੇ ਜਾਗਰਤੀ ਜ਼ਿਆਦਾ ਨਹੀਂ ਸੀ, ਸ਼ਾਇਦ ਐਡਾ ਵੱਡਾ ਅੰਦੋਲਨ ਨਹੀਂ ਸੀ ਬਣ ਰਿਹਾ, ਪਰ ਹੁਣ ਇਹ ਕਾਨੂੰਨਾਂ ਨੇ ਕਿਸਾਨਾਂ ਨੂੰ ਇੱਕ ਝੰਡੇ ਥੱਲੇ ਖੜਾ ਕਰ ਦਿੱਤਾ। ਨਾ ਸਿਰਫ ਪੰਜਾਬ ਦੀਆਂ ਸਾਰੇ ਜਥੇਬੰਦੀਆਂ ਇਕੱਠੀਆਂ ਹੋਈਆਂ, ਹਰਿਆਣਾ
सारे मुल्क दे जथेबंदियां इकट्ठियां हो गई, किड्डी वड्डी फोर्स किसान खुद बन गए है, वो अपने सामने है सारा कुछ, आप देख ही रहे हैं भी किन्ना सफलता दे नाल, किन्ने शांति दे नाल कामयाब अंदोलन चल रहा है। लेकिन सवाल इत्थे खड़ा हो गया है कि सुप्रीम कोर्ट की इंटरवेंशन विच अपने आप आ गई है, कुछ लोग गए हैं सुप्रीम कोर्ट च, किसान तो नहीं गए पर कुछ धिर चलिया गई हैं, सुप्रीम कोर्ट ने जिहड़ी टिप्पणी की है, फटकार लगाई है सरकार नूं भी तुसीं होल्ड ते पांदे हो, कहिंदे असीं फिर इहनूं नहीं तां फिलहाल होल्ड ते पाईए, तुसीं जानबुझ के लमका रहे हो, तुसीं टाइम खराब कर रहे हो, तुसीं किन्नियां जानां होर लवोगे, कोई छड्डी नहीं कसर सुप्रीम कोर्ट के चीफ जस्टिस ने जो नहीं किया, और उन्होंने ये भी गल कही है भी जे ब्लड शैड हो गई तो तुसीं जिम्मेवार हो गए दे वास्ते, और तुसीं इमीजिएटली इत्थे एक्शन करो, असीं एक नहीं बर्दाश्त कर सकते जो कुछ चल रहा है, और सरकार सारे कामां लई जिम्मेवार है, सरकार जानबुझ के लटका रही है, कहन नूं तो सरकार ने एक सुप्रीम कोर्ट ने कोई कसर नहीं छड्डी, पर तुसीं कानून दे एंगल तो तुहानूं दसो कि किन्नी क पाबंद है सरकार सुप्रीम कोर्ट दे एक्शन नूं मन्नण वास्ते, क्योंकि कहा जांदा कि लैजिस्लेशन सब तो उत्ते हुंदी है, कि वह ओवर रूल कर देणगे सुप्रीम कोर्ट नूं, कि सुप्रीम कोर्ट कोल पावर है इहनूं रद्द करन दी जां इहनूं होल्ड ते पाउण दी, एक लीगल एंगल तो सानूं दसो थोड़ा जिहा। लीगल एंगल इस तरह है कि आम करके इह असूल है कि जिहड़ी जुरिसडिक्शन है पार्लीमेंट दा ते जुडिशरी दा ते एग्जीक्यूटिव दा, इह वखो वखरे ने, इह इक दूजे ते हावी नहीं हुंदे। पार्लीमेंट अपना जुरिसडिक्शन है, पार्लीमेंट नूं जुडिशरी नूं अपना है, एक दूजे च इंटरफेयर नहीं कर सकते। सुप्रीम कोर्ट लैजिस्लेचर नूं इह नहीं कह सकदी कि तुसीं इह कानून बनाओ जां ना बनाओ, इह डायरेक्शन नहीं दे सकदी। लेकिन जेकर सरकार कानून बना देंदी है तां संविधान दी आर्टिकल 13 है, उहदे विच इह लिखिया होया है कि जेकर सरकार कानून बना देवे, सरकार दी बहुत सहमति भी होवे, ठीक तरीके नाल बनाया गया होवे, पर उस कानून दी भावना जेकर जिहड़ी है उहदे नाल जिहड़े अपने शहरियां दे फंडामेंटल राइट्स ने ਉਹ ਡਿਮਿਨਿਸ਼ ਹੁੰਦੇ ਹੋਣ, ਘਟਦੇ ਹੋਣ ਜਾਂ ਖੁੱਲ ਜਾਂਦੇ ਹੋਣ, ਤਾਂ ਸੁਪਰੀਮ ਕੋਰਟ ਨੂੰ ਅਧਿਕਾਰ ਹੈ ਕਿ ਉਸ ਕਾਨੂੰਨ ਨੂੰ ਰੱਦ ਕਰ ਦੇਵੇ, ਔਰ ਉਹ ਕਾਨੂੰਨ ਇਨਫੈਕਟ ਵਰਡ ਗਿਣਿਆ ਜਾਏਗਾ, ਦੈਟ ਵਿਲ ਬੀ ਵਰਡ ਲੈਜਿਸਲੇਚਰ। ਠੀਕ ਹੈ ਜੀ, ਸੋ ਸੁਪਰੀਮ ਕੋਰਟ ਨੂੰ ਪੂਰਾ ਅਧਿਕਾਰ ਹੈ ਇਸ ਗੱਲ ਦਾ ਕਿ ਇਸ ਕਾਨੂੰਨ ਨੂੰ ਵਰਡ ਡਿਕਲੇਅਰ ਕਰ ਦੇਵੇ। ਪਰ ਕਈ ਵਾਰੀ ਦੇਖਿਆ ਕਿ ਸੁਪਰੀਮ ਕੋਰਟ ਨੇ ਵਰਡ ਡਿਕਲੇਅਰ ਕਰ ਦਿੱਤਾ, ਪਰ ਲੈਜਿਸਲੇਸ਼ਨ ਨੇ ਪੋਲੀਟੀਸ਼ੀਅਨਾਂ ਨੇ ਮੁੜ ਕੇ ਉਸ ਨੂੰ ਫਿਰ ਓਵਰ ਰੂਲ ਕਰ ਦਿੱਤਾ। ਆਹੋ, ਫਿਰ ਦੁਬਾਰਾ ਫਿਰ ਅਮੈਂਡਮੈਂਟ ਕਰਦੇ ਨੇ, ਦੁਬਾਰਾ ਫਿਰ ਜਜਮੈਂਟ ਹੈ, ਜਜਮੈਂਟ ਨੂੰ ਨਲੀਫਾਈ ਕਰਨ ਵਾਸਤੇ ਲੈਜਿਸਲੇਸ਼ਨ ਹੋ ਜਾਂਦੀ ਹੈ ਜੀ, ਉਹ ਹੋਰ ਵੀ ਗਲਤ ਕੰਮ ਹੁੰਦਾ ਹੈ ਜੀ, ਉਹ ਫਿਰ ਟਰਾਂਸਗ੍ਰੈਸ਼ਨ ਹੁੰਦੀ ਹੈ, ਇੱਕ ਦੂਜੇ ਦੇ ਜੁਰਿਸਡਿਕਸ਼ਨ ਤੇ ਟਰਾਂਸਗ੍ਰੈਸ਼ਨ ਹੈ ਉਹ ਜੀ। ਸੋ ਹੁਣ ਦੇਖਣਾ ਹੋਵੇਗਾ ਕਿ ਸੈਂਟਰ ਸਰਕਾਰ ਨੂੰ ਇੰਨੀ ਸੁਪਰੀਮ ਕੋਰਟ ਦੀ ਅੱਜ ਦੀ ਟਿੱਪਣੀ ਨਾਲ ਕਿੰਨੀ ਕੁ ਗੱਲ ਸਮਝ ਆਈ ਹੈ। ਮੀਟਿੰਗ ਕਿਸਾਨਾਂ ਦੀ ਫਿਰ 15 ਤਰੀਕ ਨੂੰ ਹੈ, ਕਿਸਾਨਾਂ ਨੇ 26 ਤਰੀਕ ਦਾ ਬੜਾ ਵੱਡਾ ਪ੍ਰੋਟੈਸਟ ਅਨਾਊਂਸ ਕਰ ਹੀ ਦਿੱਤਾ ਹੈ ਕਿ ਅਸੀਂ ਬਰਾਬਰ ਦਾ ਮਾਰਚ ਕਰਾਂਗੇ, ਔਰ ਐਸਾ ਮਾਰਚ ਕਰਾਂਗੇ ਜਿਹੜਾ ਇਤਿਹਾਸ ਨਾ ਹੋਇਆ ਨਾ ਹੋਵੇਗਾ, ਔਰ ਚਿੰਤਾ ਸਭ ਨੂੰ ਇਹੀ ਹੈ ਕਿ ਉਸ ਦਿਨ ਜੇ ਕੋਈ ਵੱਡਾ ਪੰਗਾ ਪੈ ਗਿਆ, ਜਿੱਦਾਂ ਹਰਿਆਣਾ 'ਚ ਪਿਆ ਕੱਲ, ਜੇ ਕੋਈ ਬਹੁਤ ਵੱਡਾ ਇਸ਼ੂ ਖੜਾ ਹੋ ਗਿਆ ਉਸ ਦਿਨ, ਬਲੱਡ ਸ਼ੈੱਡ ਹੋ ਗਈ, ਪਤਾ ਨਹੀਂ ਕਿੱਥੇ ਜਾ ਕੇ ਕੰਮ ਰੁਕੇਗਾ, ਕਿੰਨੀ ਕੁ ਫੌਜ ਹੈ, ਕਿੰਨੀ ਕੁ ਪੁਲਿਸ ਹੈ, ਸਰਕਾਰ ਕਿੱਦਾਂ ਰੋਕੇਗੀ ਇਹਨਾਂ ਕਰੋੜਾਂ ਕਰੋੜਾਂ ਲੋਕਾਂ ਨੂੰ ਜਿਹੜੇ ਉਦੋਂ ਦਿੱਲੀ ਪਹੁੰਚ ਰਹੇ ਹੈ। ਆਸ ਤਾਂ ਤੂਰ ਸਾਹਿਬ ਇਹੀ ਕਰ ਰਹੇ ਹਾਂ ਕਿ ਉਸ ਤੋਂ ਪਹਿਲਾਂ ਟੇਬਲ 'ਤੇ ਬੈਠ ਕੇ ਗੱਲ ਮੁੱਕੇ, ਜਿਹੜੀ ਨੁਕ ਦੀ ਨਜ਼ਰ ਨਹੀਂ ਆ ਰਹੀ, ਜਾਂ ਫਿਰ ਸੁਪਰੀਮ ਕੋਰਟ ਹੀ ਐਡਾ ਸਖਤ ਕੋਈ ਫੈਸਲਾ ਲੈ ਕੇ ਕੇਂਦਰ ਨੂੰ ਕਹਿ ਦੇਵੇ ਕਿ ਰੱਦ ਕਰ ਦਿੱਤੇ ਆ ਕਾਨੂੰਨ ਤੋਂ, ਤੁਸੀਂ ਬੰਦ ਕਰੋ ਇਹਨੂੰ, ਕੋਈ ਲੱਗਦਾ ਤੁਹਾਨੂੰ ਇਸ ਦੀ ਆਸ ਹੈ ਕੋਈ ਜੀ? ਅਰਜਿੰਦਰ, ਜਿਹੜੀ ਗੱਲ ਮੈਨੂੰ ਜਿਹੜੀ ਲੱਗਦੀ ਹੈ, ਜਿਹੜੀ ਇਹਦੀ ਪੋਜ਼ਿਟਿਵ ਡਿਵੈਲਪਮੈਂਟ ਹੋਈ ਹੈ ਜੀ ਇਸ ਮੂਵਮੈਂਟ ਦੀ ਜੀ, ਇਸ ਮੂਵਮੈਂਟ ਦੀ ਪੋਜ਼ਿਟਿਵ ਡਿਵੈਲਪਮੈਂਟ ਇਹ ਹੈ ਕਿ ਜਿਹੜੀ ਅੱਗੇ ਕਾਸਟ ਪੋਲੀਟਿਕਸ ਸੀ, ਪੋਲੀਟਿਕ ਰੈਲੀਜੀਅਸ ਪੋਲੀਟਿਕਸ ਸੀ, ਲੋਕ ਉਹਦੇ ਤੋਂ ਬਾਹਰ ਨਿਕਲ ਕੇ ਕਲਾਸ ਪੋਲੀਟਿਕਸ ਵੱਲ ਆ ਰਹੇ ਨੇ ਜੀ। ਇਸ ਜਿਹੜੀ ਹੈ ਨਾ, ਇਸ ਐਜੂਕੇਸ਼ਨ ਦੀ ਵੱਡੀ ਸਭ ਤੋਂ ਵੱਡੀ ਦੇਣ ਇਹ ਹੈ ਕਿ ਜਿਹੜੀ ਕਲਾਸ ਕੌਨਸ਼ੀਅਸਨੈਸ ਹੈ ਨਾ, ਉਹ ਲੋਕਾਂ 'ਚ ਆਈ ਹੈ। ਕਿਸਾਨ ਕਿਸਾਨ ਇਕੱਠਾ ਹੋਇਆ ਹੈ, ਹਿੰਦੂ ਮੁਸਲਮਾਨ ਨਹੀਂ, ਸਿੱਖ ਨਹੀਂ, ਈਸਾਈ ਨਹੀਂ, ਇਸ ਬੇਸ 'ਤੇ ਨਹੀਂ ਇਕੱਠਾ ਹੋ ਰਿਹਾ ਜੀ, ਇਕੱਠਾ ਹੋ ਰਿਹਾ ਆਪਣੇ ਕਿੱਤੇ ਦੇ ਬੇਸ 'ਤੇ, ਠੀਕ ਹੈ, ਆਪਣੀ ਐਕਸਪਲੋਇਟੇਸ਼ਨ ਦੇ ਖਿਲਾਫ, ਆਪਣੇ ਹੱਕਾਂ ਵਾਸਤੇ ਜਿਹੜੇ ਸਾਰਿਆਂ ਦੇ ਕੋਮਨ ਨੇ। ਇਹ ਜਿਹੜੀ ਹੈ ਕਲਾਸ ਕੌਨਸ਼ੀਅਸਨੈਸ, ਇਹ ਸੀ ਐਜੂਕੇਸ਼ਨ ਨੇ ਪੈਦਾ ਕੀਤੀ ਹੈ। ਹੁਣ ਇਹਦੇ ਵਿੱਚ ਸਾਰਾ ਪੰਜਾਬ ਨਹੀਂ, ਹਰਿਆਣਾ ਨਹੀਂ, ਯੂਪੀ ਨਹੀਂ, ਸਾਰਾ ਹਿੰਦੁਸਤਾਨ ਉੱਠ ਕੇ ਖੜਾ ਹੋ ਗਿਆ ਜੀ। ਔਰ ਉਹ ਇਹ ਮਹਿਸੂਸ ਕਰ ਰਿਹਾ, ਸਾਰਾ ਹਿੰਦੁਸਤਾਨ ਮਹਿਸੂਸ ਕਰ ਰਿਹਾ ਕਿ ਸਾਨੂੰ ਤਾਂ ਪੰਜਾਬ ਨੇ ਜਾਗ ਲਾਈ ਹੈ, ਸਾਨੂੰ ਤਾਂ ਹੁਣ ਤੱਕ ਪਤਾ ਹੀ ਨਹੀਂ ਸੀ ਵੀ MSP ਕੀ ਹੁੰਦੀ ਹੈ। ਅੱਛਾ, ਮੈਂ ਤੁਹਾਨੂੰ ਇੱਕ ਮਿੰਟ ਇੱਥੇ ਰੋਕ ਰਿਹਾ, ਸੋਰੀ, ਲਾਸਟ 'ਚ ਮੇਰਾ ਇੰਨਾ ਹੀ ਸਵਾਲ ਆ ਕਿ ਤੁਸੀਂ ਇੰਨੀ ਦੇਰ ਲੜਾਈ ਲੜਦੇ ਰਹੇ ਹੋ, ਅਖਬਾਰਾਂ 'ਚ ਲਿਖੇ ਆਰਟੀਕਲ, ਤੁਸੀਂ ਅਸੀਂ ਰੇਡੀਓ 'ਤੇ ਵੀ ਤੁਹਾਡੇ ਨਾਲ ਕਈ ਵਾਰੀ ਗੱਲ ਕੀਤੀ ਹੈ, ਪਰ ਤੁਹਾਨੂੰ ਕਿਤੇ ਫਰਸਟ੍ਰੇਸ਼ਨ ਤਾਂ ਹੁੰਦੀ ਹੋਣੀ ਹੈ ਨਾ ਵੀ ਕਿਸਾਨਾਂ ਨਾਲ ਇੰਨਾ ਧੱਕਾ ਹੋ ਰਿਹਾ ਅਤੇ ਕਿਉਂ ਨਹੀਂ ਜਾਗ ਰਹੇ,
ਹੁਣ ਕਿਸਾਨ ਆਪ ਜਾਗ ਗਏ ਆ ਜਿਹੜੇ ਮੁੱਦੇ ਤੁਸੀਂ ਉਦੋਂ ਉਠਾ ਰਹੇ ਸੀ ਅੱਜ ਉਹ ਨੈਸ਼ਨਲ ਫਰੰਟ ਦੇ ਉੱਤੇ ਨਹੀਂ ਇੰਟਰਨੈਸ਼ਨਲ ਲੈਵਲ ਤੇ ਆ ਗਏ ਆ ਇਕੱਲੇ ਭਾਰਤ ਦੇ ਕਿਸਾਨ ਨਹੀਂ ਹੁਣ ਤੇ ਇਹਨੂੰ ਕੈਨੇਡਾ ਅਮਰੀਕਾ ਦੇ ਕਿਸਾਨ ਜਾਂ ਬਾਹਰਲੇ ਮੁਲਕਾਂ ਦੇ ਕਿਸਾਨ ਵੀ ਸਮਝਣ ਲੱਗ ਪਿਆ ਵੀ ਇਹ ਧੱਕਾ ਸਾਡੇ ਨਾਲ ਵੀ ਇੱਥੇ ਹੋ ਰਿਹਾ ਕਾਰਪੋਰੇਟ ਵੱਲੋਂ ਤੋ ਇਹ ਹੁਣ ਇੰਟਰਨੈਸ਼ਨਲ ਇਸ਼ੂ ਬਣ ਗਿਆ ਆਮ ਸ਼ੋਰ ਤੁਹਾਨੂੰ ਵੀ ਖੁਸ਼ੀ ਹੁੰਦੀ ਹੋਣੀ ਹੈ ਕਿ ਚਲੋ ਦੇਰ ਆਏ ਦਰੁਸਤ ਆਏ ਕਮ ਸੇ ਕਮ ਕਿਸਾਨ ਜਾਗੇ ਤੇ ਸਹੀ ਬਿਲਕੁਲ ਖੁਸ਼ੀ ਹੁੰਦੀ ਮੈਂ ਇਸ ਮਸਲੇ ਦੇ ਉੱਤੇ ਆਪਣੇ ਆਰਟੀਕਲ ਲਿਖੇ ਨੇ ਛਪੇ ਵੀ ਨੇ ਅਜੀਤ ਅਖਬਾਰ ਛਪੇ ਨੇ ਠੀਕ ਹੈ ਜੀ ਤੇ ਪੜ੍ਹੇ ਵੀ ਲੋਕਾਂ ਨੇ ਬਹੁਤ ਨੇ ਤੇ ਇਹ ਜਿਹੜਾ ਇਸ਼ੂ ਹੈ ਬਿਲਕੁਲ ਗਲੋਬਲ ਇਸ਼ੂ ਬਣਦਾ ਜਾ ਰਿਹਾ ਔਰ ਇਹ ਸਾਰੀ ਜਿਹੜੀ ਯਾਦ ਹੈ ਇਹ ਸਭ ਬਾਹਰ ਦੇ ਕਿਸਾਨਾਂ ਨੂੰ ਵੀ ਲੱਗੇਗੀ ਠੀਕ ਹੈ ਜੀ ਇੱਥੋਂ ਵੈਸੇ ਵੀ ਬੜੇ ਜਿਹੜੇ ਆਪਣੇ ਪੰਜਾਬੀ ਨੇ ਤੁਸੀਂ ਦੇਖ ਹੀ ਰਹੇ ਹੋ ਪੰਜਾਬੀ ਨਹੀਂ ਹੁੰਦੇ ਇੰਡੀਅਨਸ ਮੈਂ ਕਹਾਂਗਾ ਵਰਡ ਯੂਜ਼ ਕਰਾਂਗਾ ਬੜੀ ਵੱਡੀ ਸਪੋਰਟ ਦੇ ਰਹੇ ਆ ਬਾਹਰਲੇ ਮੁਲਕਾਂ ਤੋਂ ਕੈਨੇਡਾ 'ਚ ਤੇ ਇੰਨੀ ਜ਼ਿਆਦਾ ਇਸ ਵੇਲੇ ਲੋਕਾਂ 'ਚ ਗੁੱਸਾ ਹੈ ਇਸ ਨੂੰ ਲੈ ਕੇ ਰੋਹ ਵੀ ਹੈ ਸਪੋਰਟ ਵੀ ਹਰ ਦੇਰ ਨੂੰ ਤਿਆਰ ਨੇ ਜਿਵੇਂ ਚਾਹਣਗੇ ਤੋ ਇੱਥੇ ਵੀ ਓਨੀ ਜਾਗ੍ਰਿਤੀ ਹੈ ਔਰ ਇੱਥੇ ਪਲ ਪਲ ਦੀਆਂ ਖਬਰਾਂ ਆ ਰਹੀਆਂ ਔਰ ਪਲ ਪਲ ਲੋਕਾਂ ਦੀ ਚਿੰਤਾ ਉੱਥੇ ਹੀ ਆ ਕਿ ਜੋ ਦਿੱਲੀ 'ਚ ਹੋ ਰਿਹਾ ਔਰ ਉਮੀਦ ਇਹ ਕਰਦੇ ਹਾਂ ਜੀ ਕਿ ਅਮਨ ਅਮਾਨ ਨਾਲ ਸਾਰਾ ਇਹ ਅੰਦੋਲਨ ਸਿਰੇ ਚੜ੍ਹੇ ਕਿਸਾਨ ਸੁੱਖੀ ਸਾਂਦੀ ਘਰਾਂ ਨੂੰ ਜਾਣ ਅੱਜ ਫਿਰ ਦੋ ਜਾਨਾਂ ਹੋਰ ਗਈਆਂ ਰੋਜ਼ ਮੌਤਾਂ ਹੋ ਰਹੀਆਂ ਐਵਰੇਜ ਦੋ ਮੌਤਾਂ ਰੋਜ਼ ਹੋਣ ਲੱਗ ਪਈਆਂ ਇਹ ਬੜੀ ਚਿੰਤਾ ਦੀ ਗੱਲ ਹੈ ਔਰ ਕਿਤੇ ਵੱਡਾ ਕੋਈ ਹੋਰ ਵੱਡਾ ਕੋਈ ਧਮਾਕਾ ਨਾ ਹੋ ਜਾਏ ਕੋਈ ਬਹੁਤ ਵੱਡੀ ਬਲੱਡ ਸ਼ੈੱਡ ਨਾ ਹੋ ਜਾਏ ਇਸ ਤੋਂ ਬਚਣ ਦੀ ਲੋੜ ਹੈ ਪਰ ਉਮੀਦ ਕਰਦੇ ਹਾਂ ਕਿ ਜਿੱਦਾਂ ਅੱਜ ਸੁਪਰੀਮ ਕੋਰਟ ਨੇ ਇਹਨੂੰ ਫੋਰ ਫਰੰਟ ਤੇ ਲੈ ਆਂਦਾ ਇਹ ਹੁਣ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭੱਜ ਸਕੇਗੀ ਤੁਰ ਸਾਹਿਬ ਆਸ ਕਰਦੇ ਹਾਂ ਜੀ ਕੋਈ ਨਾ ਕੋਈ ਰਿਜ਼ਲਟ ਜਲਦੀ ਨਿਕਲੇਗਾ ਹਾਂ ਬਿਲਕੁਲ ਹੋਣਾ ਚਾਹੀਦਾ ਠੀਕ ਹੋਣਾ ਚਾਹੀਦਾ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤੁਰ ਸਾਹਿਬ ਬਹੁਤ ਮਿਹਰਬਾਨੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸੰਸਦ ਜੋਗਿੰਦਰ ਸਿੰਘ ਤੂਰ ਸੀਨੀਅਰ ਐਡਵੋਕੇਟ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਮੈਂ ਇਸ ਕਰਕੇ ਗੱਲ ਕੀਤੀ ਜਦੋਂ ਬਹੁਤੇ ਲੋਕ ਇਹਨਾਂ ਮੁੱਦਿਆਂ ਬਾਰੇ ਗੱਲ ਨਹੀਂ ਸੀ ਕਰਦੇ ਇਹਨਾਂ ਨੇ ਉਸ ਵੇਲੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਪਟੀਸ਼ਨ ਦਾਇਰ ਕੀਤੀ ਸੀ ਕਿ ਕਿਉਂ ਨਹੀਂ ਮਿਲਦਾ ਕਿਸਾਨਾਂ ਨੂੰ ਮਿਨੀਮਮ ਸਪੋਰਟ ਪ੍ਰਾਈਸ ਅੱਜ ਜਿਸ MSP ਦੀ ਗੱਲ ਹੋ ਰਹੀ ਹੈ ਇਹਨਾਂ ਨੇ ਅੱਜ ਤੋਂ ਕਈ ਸਾਲ ਪਹਿਲਾਂ ਤੋਂ ਇਹ ਪਟੀਸ਼ਨ ਪਾਈ ਸੀ ਔਰ ਉਹਦੀ ਤੁਹਾਨੂੰ ਦੱਸਿਆ ਇਹਨਾਂ ਨੇ ਕਿ ਅਜੇ ਵੀ ਕਿਸੇ ਪਾਸੇ ਗੱਲ ਨਹੀਂ ਸੀ ਲੱਗੀ ਪਰ ਹੁਣ ਲੱਗਦਾ ਹੈ ਕਿ ਕਿਸਾਨਾਂ ਨੇ ਇਹ ਮੁੱਦਾ ਚੁੱਕ ਲਿਆ ਕੋਈ ਨਾ ਕੋਈ ਰਿਜ਼ਲਟ ਨਿਕਲੇਗਾ।